ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਅਸਲਾਮੁ ਅਲੈਕੁਮ। ਵੇਖਦੇ ਪਏ ਹੋ ਤੁਸੀਂ ਹੋਤਾ ਪੰਜਾਬ ਟੀਵੀ ਤੇ ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਹਸਨ ਰਜ਼ਾ। ਜਿਵੇਂ ਕਿ ਦੋਸਤਾਂ ਨੂੰ ਪਤਾ ਹੈ ਸਾਡੀ ਅੱਡੇ ਲਈ ਦੀ ਕੋਸ਼ਿਸ਼ ਹੁੰਦੀ ਹੈ, ਅਸੀਂ ਬਾਈਆਂ ਵਾਸਤੇ ਅੱਛੇ ਤੋਂ ਅੱਛੇ ਜਾਨਵਰ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਮਾਸ਼ਾਅੱਲਾ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਾਈਆਂ ਨੂੰ ਦੂਸਰੇ ਜਾਂ ਤੀਸਰੇ ਵਾਰੇ ਦੀ ਮੱਝ ਵਿਖਾਉਂਦੇ ਪਏ ਹਾਂ। ਮਾਸ਼ਾਅੱਲਾ ਆਰਡਰ ਕੁਆਲਿਟੀ ਚੈੱਕ ਕਰਨੀ ਹੈ, ਥਣ ਪੂਰਾ ਮੁੱਠ ਦਾ ਵਿਰਲ ਦੋਸਤਾਂ ਨੇ ਵੇਖ ਲੈਣੀ ਹੈ। ਮਾਸ਼ਾਅੱਲਾ ਪੂਰੀ ਕੱਚ ਦੀ ਬਣੀ ਹੋਈ ਮੱਝ, ਖਾਸ ਨੀਲੀ ਬਾਰ ਦੀ, ਫੁੱਲ ਬਰੀਕ। ਇਹ ਮਾਸ਼ਾਅੱਲਾ ਹੱਡੀ ਸਿੰਘਾਂ ਨੇ ਚੈੱਕ ਕਰਨੀ, ਔਰ ਡਾਕਾਂ ਚੱਕੀ ਫਿਰਦੀ ਹੈ, ਪੁੱਠਾ ਖੁੱਡਾ ਬਿਲਕੁਲ ਸਫਾਈ ਵਾਲਾ। ਅੱਲਾ ਦੇ ਹੁਕਮ ਦੇ ਨਾਲ ਖਾਸ ਨੀਲੀ ਬਾਰ ਦੀ ਫੁੱਲ ਬਰੀਕ ਮੱਝ ਜਨਾਬ ਦੋਸਤਾਂ ਨੇ ਤਸੱਲੀ ਕਰਨੀ ਹੈ। ਕੈਮਰਾਮੈਨ ਸਾਹਿਬ ਆਰਡਰ ਕੁਆਲਿਟੀ ਦੀ ਤਸੱਲੀ ਕਰਵਾਉਣੀ ਹੈ ਦੋਸਤਾਂ ਨੂੰ। ਬਾਕੀ ਹਰ ਚੀਜ਼ ਕੈਮਰੇ ਦੀ ਨਜ਼ਰ ਹੈ, ਦੋਸਤਾਂ ਨੇ ਵੇਖ ਲੈਣਾ ਹੈ ਤਸੱਲੀ ਦੇ ਨਾਲ। ਤੁਰਦੀ ਫਿਰਦੀ ਬਾਈਆਂ ਦੇ ਸਾਹਮਣੇ ਹੈ, ਕੋਈ ਨੀਵੀਂ ਉੱਚੀ ਨਹੀਂ, ਕੋਈ ਟੋਏ ਵਿੱਚ ਨਹੀਂ ਸੱਟੀ ਹੋਈ। ਇੱਥੇ ਮਾਸ਼ਾਅੱਲਾ ਟੋਰ ਚੈੱਕ ਕਰ ਲੈਣੀ ਹੈ, ਤੁਰਦੀ ਫਿਰਦੀ ਦੀ ਆਰਡਰ ਕੁਆਲਿਟੀ ਵੇਖ ਲੈਣੀ ਹੈ ਦੋਸਤਾਂ ਨੇ, ਕਿਉਂਕਿ ਅਸੀਂ ਕਦੇ ਛੱਡਦੇ ਨੀਵੀਆਂ ਉੱਚੀਆਂ ਕਦੇ ਨਹੀਂ ਕੀਤੀਆਂ, ਟੋਏ ਵਿੱਚ ਸੱਟ ਕੇ ਕਦੇ ਵੀਡੀਓ ਨਹੀਂ ਬਣਾਈ। ਇਹ ਤੁਸੀਂ ਵੇਖ ਸਕਦੇ ਹੋ ਬਿਲਕੁਲ ਜੈਨੂਇਨ ਹਾਲਤ ਦੇ ਵਿੱਚ ਖੜੀ ਹੈ ਤੁਰਦੀ ਫਿਰਦੀ। ਮਾਸ਼ਾਅੱਲਾ ਤੁਹਾਡੀ ਅੱਖਾਂ ਦੇ ਸਾਹਮਣੇ ਕੈਮਰਾਮੈਨ ਸਾਹਿਬ ਦੁੰਨੀ ਕੌੜੀ ਵਿਖਾ ਲੈਣੀ ਹੈ, ਬਿਲਕੁਲ ਨਿਸ਼ਾਨ ਕੋਈ ਨਹੀਂ ਦੁੰਨੀ ਕੌੜੀ ਦਾ। ਬਾਕੀ ਤੁਹਾਡੀ ਅੱਖਾਂ ਦੇ ਸਾਹਮਣੇ ਹੈ ਸਿਰਫ ਸਿਰ ਸਾਦਾ ਮੱਝ ਨੂੰ। ਬਾਕੀ ਮਾਸ਼ਾਅੱਲਾ ਪੂਰੀ ਵਲੈਤੀ ਮੱਝ ਹੈ ਖਾਸ ਨੀਲੀ ਬਾਰ ਦੀ, ਅੱਲਾ ਦੇ ਹੁਕਮ ਦੇ ਨਾਲ ਦੋਸਤਾਂ ਨੂੰ ਨੀਲੀ ਵਿਖਾਈ ਦੀ ਹੈ। ਨੀਲੀ ਤੋਂ ਇਲਾਵਾ ਕਦੇ ਕੁਝ ਨਹੀਂ ਵਿਖਾਇਆ, ਕੋਸ਼ਿਸ਼ ਇਹ ਕਰੀ ਦੀ ਹੈ ਕਿ ਦੋਸਤਾਂ ਨੂੰ ਜਾਨਵਰ ਅੱਛਾ ਵਿਖਾਈਏ ਔਰ ਅੱਛੇ ਤਰੀਕੇ ਦੇ ਨਾਲ ਵਿਖਾਈਏ। ਬਾਕੀ ਦੋਸਤਾਂ ਨੇ ਖੁਦ ਚੈੱਕ ਕਰ ਲੈਣੀ, ਮਾਸ਼ਾਅੱਲਾ ਫੁੱਲ ਬਰੀਕ ਨਸਲ ਜ਼ਾਤ ਤੁਹਾਡੀ ਅੱਖਾਂ ਦੇ ਸਾਹਮਣੇ, ਹਾਈਟ ਔਰ ਲੰਬਾਈ ਦੋਸਤਾਂ ਨੇ ਵੇਖ ਲੈਣੀ ਹੈ। ਮਾਸ਼ਾਅੱਲਾ ਚੰਗੀ ਹਾਈਟ ਹੈ, ਲੰਬਾਈਆਂ ਚੰਗੀਆਂ, ਨਸਲਾਂ ਜ਼ਾਤਾਂ ਚੰਗੀਆਂ। ਪਿੱਛੇ ਜਨਾਬ ਕੱਟਾ ਹੈ, ਕੈਮਰਾਮੈਨ ਸਾਹਿਬ ਕੱਟੇ ਦੀ ਵੀ ਤਸੱਲੀ ਕਰਵਾ ਲੈਣੀ ਹੈ। ਬਾਕੀ ਸਾਰੀ ਡਿਟੇਲ ਮਾਲਕਾਂ ਕੋਲੋਂ ਲੈਂਦੇ ਹਾਂ। ਕੈਮਰਾਮੈਨ ਸਾਹਿਬ ਲੱਤਾਂ ਨੋ ਚੈੱਕ ਕਰਵਾ ਲੈਣੇ ਨੇ, ਇਹ ਛੇੜ ਦੀ ਮੱਝ ਹੈ ਜਨਾਬ, ਬਿਲਕੁਲ ਕੋਈ ਖੜਵੰਜਿਆਂ 'ਤੇ ਵੱਜਣ ਵਾਲੀ ਨਹੀਂ, ਖਾਸ ਨੀਲੀ ਬਾਰ ਦੀ। ਕੱਟਾ ਚੈੱਕ ਕਰਨਾ ਮਾਸ਼ਾਅੱਲਾ, ਪਿੱਛੇ ਬਰੀਡਰ ਬੜਾ ਹੀ ਆਊਟ ਕਲਾਸ, ਬੜਾ ਖੂਬਸੂਰਤ ਹੈ। ਇੱਥੇ ਲੰਬਾਈ ਚੈੱਕ ਕਰਨੀ ਹੈ, ਕੱਟੇ ਦੀ ਅੱਖਾਂ ਬਿਲੀਆਂ ਨੇ ਮਾਸ਼ਾਅੱਲਾ, ਬੁੱਤੀ ਬਹੁਤ ਹੀ ਆਊਟ ਕਲਾਸ ਕੱਟਾ ਹੈ। ਬਾਕੀ ਮੱਝ ਦੀ ਇੱਕ ਵਾਰੀ ਫਿਰ ਤਸੱਲੀ ਕਰਵਾ ਲੈਣੀ ਹੈ, ਨੋ ਲੱਤਾਂ ਹਰ ਚੀਜ਼ ਦੋਸਤਾਂ ਨੂੰ ਤਸੱਲੀ ਦੇ ਨਾਲ ਵਿਖਾਉਣੀ ਹੈ। ਬਾਕੀ ਮਾਲਕਾਂ ਦੇ ਨਾਲ ਗੱਲਾਂ ਕਰਨੇ ਆ, ਅਸਾਂ ਜੀ ਸਾਰੀ ਡਿਟੇਲ ਬਾਈਆਂ ਨੂੰ ਲੈ ਕੇ ਦਿੰਦੇ ਹਾਂ। ਆਓ ਜੀ, ਅਸਲਾਮੁ ਅਲੈਕੁਮ। ਕੀ ਹਾਲ ਚਾਲ ਹੈ? ਤਬੀਅਤ ਸਿਹਤ ਸ਼ੁਕਰ ਰੱਬ ਦਾ ਠੀਕ ਹੈ। ਮੱਝ ਜਿਹੜੀ ਆਪਾਂ ਵਿਖਾ ਦਿੱਤੀ ਹੈ, ਕਿੰਨਵਾਂ ਵਾਰਾ ਸੋਈ ਖੜੀ ਹੈ? ਤੀਸਰਾ ਵਾਰਾ ਸੋਈ। ਤੀਸਰਾ ਵਾਰਾ ਜੈਨੂਇਨ? ਜੈਨੂਇਨ। ਆਈ ਤੁਸੀਂ ਵੇਖ ਲਈ ਹੋਣਾ ਇੱਕ ਦੋ ਵਾਰੀ ਅੱਗੇ ਵੀਡੀਓ ਪਾਈਆਂ ਨੇ ਤੇ ਤੀਸਰੇ ਵਾਰੇ ਵਾਲੀ ਮੱਝ ਆਈ ਹੈ, ਅੱਜ ਤੀਸਰਾ ਵਾਰਾ ਜੈਨੂਇਨ। ਭਾਈ ਹੋਰਾਂ ਨੇ ਦੱਸਿਆ ਕਿੰਨੇ ਦਿਨਾਂ ਦੀ ਸੂਈ ਹੋਈ ਹੈ? 8 ਦਿਨ ਹੋ ਗਏ। 8 ਦਿਨ ਸੂਈ ਨੂੰ ਹੋ ਗਏ ਨੇ, ਤੀਸਰਾ ਵਾਰਾ 8 ਦਿਨ ਸੂਈ ਨੂੰ ਹੋ ਗਿਆ। 8 ਦਿਨਾਂ ਤੋਂ ਬਾਅਦ ਜਿਹੜਾ ਦੁੱਧ ਠੰਡਾ ਕਰਦੀ ਪਈ ਉਹ ਤੁਸੀਂ ਦੱਸਣਾ ਦੋਸਤਾਂ ਨੂੰ, ਬਿਲਕੁਲ ਪਾਣੀ ਵਰਗਾ, ਜਿਹੜਾ ਠੰਡਾ ਪਾਣੀ ਵਰਗਾ ਹੈ ਨਾ, ਜਿਹੜਾ ਆਪਾਂ ਕੋਈ ਦੋਸਤ ਆਵੇ ਤੇ ਮਿਣਾ ਦੇ, ਮਿਣ ਲਵੇ 500 ਵਾਰੇ 10 ਕਿਲੋ ਦੁੱਧ।
ਬੱਚਿਆਂ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ 10 ਕਿਲੋ ਦੋ ਟਾਈਮ ਦਾ, ਬਿਲਕੁਲ ਠੰਡਾ ਪਾਣੀ ਵਰਗਾ, ਠੰਡਾ ਪਾਣੀ ਵਰਗਾ। ਅਗਰ ਜੱਗ ਵਾਲਾ ਮਿਣੀਏ ਤੇ ਫਿਰ ਤੇ 7-8 ਕਿਲੋ ਵੀ ਟਾਈਮ ਦਾ ਹੋ ਜਾਂਦਾ। ਠੰਡਾ ਪਾਣੀ ਵਰਗਾ 5 ਲੀਟਰ ਇੱਕ ਟਾਈਮ ਦਾ, ਦੋ ਟਾਈਮ ਦਾ 10 ਲੀਟਰ ਬੱਚਿਆਂ ਨੂੰ ਛੱਡ ਕੇ ਪਿੱਛੇ ਕੱਟਾ ਤੀਸਰਾ ਵਾਰਾ ਹੈ। ਗੱਲਾਂ ਹੁਣ ਕਰਨੇ ਆ ਮੁੱਲ ਦੀਆਂ, ਬਿਲਕੁਲ ਮੁਨਾਸਿਬ ਜੀ ਆ ਰੇਟ ਤੁਸੀਂ ਦੱਸਣਾ ਜਿਹੜੇ ਬਿਲਕੁਲ ਲਾਉਣੇ ਨੇ ਕਦੇ ਡਬਲ ਰੇਟ ਨਹੀਂ ਹੁੰਦਾ। ਇੱਥੇ ਤੁਸੀਂ ਵੇਖਿਆ ਹੋਣਾ ਅਕਸਰ ਰੇਟ ਜ਼ਿਆਦਾ ਹੁੰਦਾ, 7-8 ਲੱਖ, 9 ਲੱਖ, 6 ਲੱਖ, 7 ਲੱਖ, ਜਾਂ ਹੀ ਗਾਹਕ ਫੋਨ ਕਰੇ ਨਾ ਕਿ 3.5 ਦੀ ਆਉਂਦੀ ਹੈ ਤੋਂ ਆਉਂਦੇ ਨੇ ਜੀ ਬਿਆਨਾ ਕਰਵਾਓ, 50,000 ਲੱਖ ਬਿਆਨਾ ਲੈ ਲੈਂਦੇ ਨੇ, ਹਟ ਕੇ ਨਾ ਮੱਝ ਲੱਭਦੀ ਹੈ ਅਤੇ ਨਾ ਬਿਆਨਾ ਲੱਭਦਾ ਹੈ। ਇਹੋ ਜਿਹਾ ਕੰਮ ਇੱਥੇ ਨਹੀਂ ਆਉਂਦਾ, ਇਹ ਬਿਆਨੇ ਖਾਣ ਵਾਲੀਆਂ ਟੀਮਾਂ ਤੋਂ ਬਚੋ। ਬਾਕੀ ਵੀਡੀਓ ਅੱਛੀ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਨਾਲ ਸਾਨੂੰ ਜ਼ਰੂਰ ਆਗਾਹ ਕਰਨਾ। ਨੰਬਰ ਸਕਰੀਨ 'ਤੇ ਹੁੰਦਾ, ਵੈਸੇ ਵੀ ਬੋਲਿਆ ਜਾਂਦਾ 0308-910-2811, ਇਹਦੇ 'ਤੇ ਕਾਲ, ਵਟਸਐਪ, ਈਮੋ, ਸਾਰੀਆਂ ਸਹੂਲਤਾਂ ਮੌਜੂਦ ਨੇ। ਮੈਨੂੰ ਦਿਓ ਇਜਾਜ਼ਤ, ਨਵੀਂ ਅੱਛੀ ਔਰ ਬਿਹਤਰੀਨ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਅੱਲਾ ਨਿਗਹਿਬਾਨ, ਪਾਕਿਸਤਾਨ ਜ਼ਿੰਦਾਬਾਦ।